ਤੁਸੀਂ ਆਪ ਬੋਲਦੇ ਨੇ ਲਾਸਟ ਨੇ ਕੋਲ ਸਾਬੀ ਮੇਰੀ ਨਾਲ ਤੁਸੀਂ ਟਾਇਰ ਫੜੋ ਨਾ ਤੇ ਤੁਸੀਂ ਨਾਲ ਲਾਓ ਤੇ ਦੋ ਥੋੜੇ ਠੋਕਣ ਨਹੀਂ ਕਰੀ ਨਾ ਪਕੜੋ ਯਾਰ ਬੰਦਾ ਦੇ ਦੇਣਾ ਨਾ ਦੇ ਆਇਓ ਤਾਂ ਟਾਇਰ ਨਹੀਂ ਆਇਆ ਇੱਥੇ ਜਾ ਕੇ ਵੀਰ ਕੀ ਕਰਨਾ ਕਿਧਰ ਪਾਪਾ ਮੇਰੇ ਥੋੜੇ ਵੀ ਦੇ फेमस हो गया तू ही खा के दरवाजे ने पीछा नहीं आनी दरवाजे पीछा ਉਹਨੂੰ ਮੈਂ ਕਾਲ ਕੀਤੀ ਰਿਸੀਵ ਨਹੀਂ ਕੀਤੀ ਤੁਸੀਂ ਮੈਨੂੰ ਦੱਸ ਦਿਓ ਤੁਸੀਂ ਸੈਂਡ ਕੀਤੀ ਮੈਂ ਉਹ ਨਾਲ ਜਾ ਕੇ ਭੇਜ ਦਿਓ अपनी जान तक पेंसिल छोड़ दे फिलहाल
Udah, ini ada tadi udah.